सो इस करके एक तो बेनती है कि जिहड़ियां भैणां ने वो सारियां इस पासे आ जाण, क्योंकि इधरों ही जलूस ने चलना ते जलूस दे अगे भैणां होणगियां। सरपंची ए बहार करो, जम्मू कश्मीर विच लोकतंत्र बहार ਇੱਥੇ 9 ਖੱਬੀਆਂ ਪਾਰਟੀਆਂ ਦਾ ਇਕੱਠ ਹੋ ਰਿਹਾ ਜੀ। ਉਹ ਇਕੱਠ ਸਾਰੇ ਪੰਜਾਬ ਦੇ ਵਿੱਚ 4 ਇਕੱਠ ਕੀਤੇ ਜਾਣੇ ਆ। 2 ਹੋ ਗਏ ਆ, ਇੱਕ ਮੋਗੇ 'ਚ ਹੋਇਆ, ਇੱਕ ਪਟਿਆਲੇ 'ਚ ਹੋਇਆ, ਅੱਜ ਇੱਥੇ ਅੰਮ੍ਰਿਤਸਰ 'ਚ ਆ, ਕੱਲ੍ਹ ਨੂੰ ਜਲੰਧਰ ਸ਼ਹਿਰ 'ਚ ਬਹੁਤ ਵੱਡਾ ਇਕੱਠ 9 ਪਾਰਟੀਆਂ ਦਾ ਹੋ ਰਿਹਾ। ਇਹ ਇਸ ਕਰਕੇ ਕੀਤਾ ਜਾ ਰਿਹਾ ਭਈ ਕਸ਼ਮੀਰੀ ਲੋਕਾਂ ਦੇ 370 ਧਾਰਾ ਤੋੜ ਕੇ, 35A ਤੋੜ ਕੇ ਕਸ਼ਮੀਰੀ ਲੋਕਾਂ ਦੇ ਜਿਹੜੇ ਜਮਹੂਰੀ ਹੱਕ ਆ ਉਹ ਖੋਲ੍ਹੇ ਆ, ਉਹਨਾਂ ਨੂੰ ਘਰੇਲੂ ਜੇਲ੍ਹ 'ਚ ਬੰਦ ਕਰ ਦਿੱਤਾ। ਸਮੁੱਚਾ J&K ਇੱਕ ਜੇਲ੍ਹ ਦੇ ਰੂਪ 'ਚ ਉਹਨਾਂ ਨੇ ਬਣਾ ਦਿੱਤਾ ਗਿਆ। ਉੱਥੇ ਫੌਜਾਂ ਜਮ੍ਹਾਂ ਕੀਤੀਆਂ, ਉੱਥੇ ਸਾਰਾ ਕੁਝ ਜਮ੍ਹਾਂ ਕੀਤਾ। 13,000 ਬੰਦੇ ਉੱਥੋਂ ਦੇ ਲਾਪਤਾ ਵਾ, ਲੋਕਾਂ ਦੇ ਘਰਾਂ 'ਚ ਵੜ ਕੇ ਫੋਰਸ ਦੇ ਬੰਦੇ ਜਿਹੜੇ ਆ ਉਹ ਔਰਤਾਂ ਨਾਲ ਵੀ ਬਦਫੈਲੀਆਂ ਕਰਦੇ ਆ। ਬਹੁਤ ਬੁਰਾ ਹਾਲ ਆ ਸਾਰੇ ਕਸ਼ਮੀਰ ਦਾ, ਉਹਦੇ ਹੱਕ 'ਚ ਅਸੀਂ ਇਹ ਮੁਜ਼ਾਹਰੇ ਕਰ ਰਹੇ ਹਾਂ। ਉਂਝ ਸਾਡੇ ਦੇਸ਼ ਦੇ ਅੰਦਰ ਵੀ ਮਨੂਵਾਦ ਲਾਗੂ ਕਰਕੇ ਦਲਿਤਾਂ ਦੇ ਹਮਲੇ ਕੀਤੇ ਜਾ ਰਹੇ ਆ, ਇੱਥੇ ਘੱਟ ਗਿਣਤੀਆਂ ਦੇ ਹਮਲੇ ਕੀਤੇ ਜਾ ਰਹੇ ਆ। ਨੀਤੀਆਂ ਇਸ ਕਿਸਮ ਦੀਆਂ ਲਿਆਂਦੀਆਂ ਜਾ ਰਹੀਆਂ ਜਿਹੜੀਆਂ ਦੇਸ਼ ਦੇ ਅੰਦਰ ਬੇਰੁਜ਼ਗਾਰੀ ਵਧਾ ਰਹੀਆਂ। ਸਾਰਾ ਕੁਝ ਨਿੱਜੀ ਹੱਥਾਂ 'ਚ ਦਿੱਤਾ ਜਾ ਰਿਹਾ, ਜਿਵੇਂ ਰੇਲਾਂ ਵੀ ਹਵਾਈ ਜਹਾਜ਼ ਵੀ ਨਿੱਜੀ ਹੱਥਾਂ 'ਚ ਦਿੱਤੇ ਜਾ ਰਹੇ ਆ। ਉਹ ਨੀਤੀਆਂ ਲਾਗੂ ਕੀਤੀਆਂ ਜਾ ਰਹੀਆਂ ਜਿਨ੍ਹਾਂ ਨੀਤੀਆਂ ਦੇ ਨਾਲ ਦੇਸ਼ ਦੇ ਲੋਕਾਂ 'ਚ ਅਫਰਾ ਤਫਰੀ ਫੈਲਣੀ ਆ। ਆਰਥਿਕ ਮੰਦਵਾੜਾ ਪਹਿਲਾਂ ਹੀ ਬਹੁਤ ਆ, ਉਹਦੇ ਤਹਿਤ ਜਿਹੜੀਆਂ ਨਵੀਆਂ ਨੀਤੀਆਂ ਲਿਆਂਦੀਆਂ ਜਾ ਰਹੀਆਂ, ਲੋਕਾਂ ਦਾ ਹੋਰ ਕਾਫੀਆ ਤੰਗ ਕੀਤਾ ਜਾ ਰਿਹਾ ਅਤੇ ਲੋਕਾਂ ਦੀ ਜਿਹੜੀ ਪੈਦਾਵਾਰ ਦੇ ਸਾਧਨ ਆ ਉਹਨਾਂ ਦੇ ਉੱਤੇ ਕਬਜ਼ੇ ਕੀਤੇ ਜਾ ਰਹੇ ਆ। ਲੋਕਾਂ ਨੂੰ ਬਹੁਤ ਬੁਰੀ ਤਰ੍ਹਾਂ ਭੁੱਖੇ ਭਗਿਆੜਾਂ ਅੱਗੇ ਸੁੱਟਿਆ ਜਾ ਰਿਹਾ, ਵਿਦੇਸ਼ੀਆਂ ਦੇ ਰਹਿਮ 'ਤੇ ਛੱਡਿਆ ਜਾ ਰਿਹਾ, ਬਾਹਰਲੀਆਂ ਕੰਪਨੀਆਂ ਨੂੰ ਸੱਦ ਕੇ ਇੱਥੇ ਦੇਸ਼ ਦੇ ਅੰਦਰ ਕਾਰੋਬਾਰ ਕਰਨ ਦੀਆਂ ਖੁੱਲ੍ਹੀਆਂ ਛੁੱਟੀਆਂ ਦੇ ਕੇ ਦੇਸ਼ ਦਾ ਕਾਰੋਬਾਰ ਠੱਪ ਕੀਤਾ ਜਾ ਰਿਹਾ, ਜਿਹਦੇ ਨਾਲ ਬੇਰੁਜ਼ਗਾਰੀ ਵੱਧ ਰਹੀ ਆ, ਨਿੱਜੀਕਰਨ ਦਾ ਕੁਹਾੜਾ ਤੇਜ਼ ਹੋ ਰਿਹਾ ਅਤੇ ਲੋਕਾਂ ਦੀ ਜਿਹੜੀ ਜ਼ਿੰਦਗੀ ਆ ਉਹ ਦੁੱਭਰ ਹੋ ਰਹੀ ਆ, ਮਹਿੰਗਾਈ ਲਗਾਤਾਰ ਵੱਧ ਰਹੀ ਆ, ਜਿਹਦੇ ਨਾਲ ਲੋਕਾਂ ਦੇ ਮੂੰਹ ਦੀ ਬੁਰਕੀ ਵੀ ਇਹਨਾਂ ਲੋਕਾਂ ਨੇ ਖੋੜਨ ਦੀ ਜੇ ਹੱਦ ਤੱਕ ਚਲੇ ਗਏ ਆ। ਇਸ ਕਰਕੇ 9 ਖੱਬੀਆਂ ਪਾਰਟੀਆਂ ਦਾ ਇੱਕ ਸਾਡੇ ਲਈ ਬੜਾ